सचखंड श्री दरबार साहब तो लाइव गुरबाणी का प्रसारण लाइव ब्रॉडकास्ट का मुद्दा अजकल मीडिया दे विच बहुत छाया होया आ। अज के इस वीडियो में असी समझने की कोशिश करांगे कि एक्चुअल च ये सारा मुद्दा है कि और अचानक जिहड़ा ये गुरबाणी का लाइव ब्रॉडकास्ट है सचखंड श्री दरबार साहब तो वो एकदम हाईलाइट क्यों होया है और ये पिछे की सच्चाई की है। तो नाल दी नाल इस मुद्दे को समझने के लिए सब तो पहला सानू पंजाब की पॉलिटिक्स समझनी पैनी है, खास तौर पर श्रोमणी गुरुद्वारा प्रबंधक कमेटी की जिहड़ी पॉलिटिक्स हैगी है उन्हें समझना पैना है। हुण SGPC के उत्ते एक खास पार्टी का कब्जा आ, हुण ये भी कही कि खास पार्टी ना हो के कहा जाता कि एक परिवार का कब्जा आ जो कि बादल परिवार है। पहला प्रकाश सिंह बादल होंदे सीगे जिन्हां ने बहुत साल जिहड़ा आ इस कमेटी के उत्ते कब्ज होया और प्रकाश सिंह बादल तो इस संसार च नहीं रहे मगर बादल परिवार तो चल रहा है। हुण सुखबीर सिंह बादल होणा दे हत्थ विच जिहड़ी है वह अकाली दल बादल की कमान है, तो कहा जा रहा है कि जिहड़े जद तक डिसीजनस ने हुण उत्थों ही आ रहे हैं और उस परिवार का जिहड़ा प्रभाव है वह SGPC के उत्ते हजे तक भी है। ये प्रभाव इत्थे तक है कि जो गुरबाणी का लाइव ब्रॉडकास्टिंग श्री दरबार साहब तो होंदी है वो जिहड़ी एक्सकलूसिव राइट्स ने वह पिछले तकरीबन 15 साल तो PTC चैनल के कोल है और जिहदे ओनर्स जो है वह बादल परिवार है। इस समय सुखबीर सिंह बादल होना वो सब तो वड्डे जिहड़े शेयर होल्डरस ने और कहा जाता है कि यही परिवार जो है वह इस चैनल में चला आ। हुण जिहड़ी ये एक्सकलूसिव ब्रॉडकास्टिंग राइट्स ने वह PTC के कोल ने, हुण इनू लैके पॉलिटिक्स के लगातार पंजाब दे विच गलबात होंदी आ रही है कि सिर्फ यह राइट्स एक ही चैनल नूं क्यों दिते गए ने, जिहड़ी SGPC है वो अपना चैनल क्यों नहीं शुरू कर रही जबकि उहदे कोल रिसोर्सिज भी ने, पैसे भी ने और किसी तरह की कोई कमी नहीं हैगी आ और बहुत सारे लोग जिहड़े ने वो इहदे विच सपोर्ट करन नूं भी तैयार बैठे ने मगर फिर भी जिहड़ा कॉन्ट्रैक्ट है वो PTC नूं पिछले 15 साल तो दिता होया सीगा। हुण इहदे विच डेवलपमेंट की हुई है कि बहुते लोगों शायद पता ही नहीं सीगा कि 23 जुलाई 2023 जो कि एक्सकलूसिव कॉन्ट्रैक्ट दिता होया या PTC गुरबाणी ब्रॉडकास्ट का सचखंड श्री दरबार साहब तो वह खत्म हो जा रहा है। हुण जदों भी कोई कॉन्ट्रैक्ट खत्म हुंदा आ तो की करदे ने लोग या कंपनी या कोई भी जिहड़ी ऑर्गेनाइजेशन की करदी आ, उहदी पहलां तो तैयारी करदी है कि नवीं एप्लीकेशन लैणियां ने या टेंडर कढ़णे ने कि जे नवां कॉन्ट्रैक्ट किसे नूं देना है या उहनां ने जे इहनूं आप एग्जीक्यूट करना है तो उहदी तैयारियां करदियां ने मगर इत्थे इदां दा कुछ भी जो नहीं पब्लिक डोमेन दे विच नज़र नहीं आ रहा सीगा। जे किते SGPC इंटरनली कोई तैयारी कर रही थी उहदी जानकारी नहीं हैगी आ मगर पब्लिक डोमेन दे विच किते भी कोई जानकारी नहीं कि SGPC इंटरनली कोई ऐसी तैयारी कर रही थी। 2022 दे विच उस समय के कार्यकारी जथेदार ज्ञानी हरप्रीत सिंह होना ने SGPC नूं एक आदेश दिता सीगा कि वो अपना एक चैनल सैटेलाइट चैनल जो है गुरबाणी के ब्रॉडकास्ट लई उहनूं शुरू करे मगर पिछले एक साल दे विच कुछ भी ऐसा नहीं आया जितों देखण नूं मिले कि SGPC ने उहदे विच कोई कम किया होवे या कोई प्रोग्रेस की होवे, तां पब्लिक डोमेन दे विच कोई ऐसी इनफॉर्मेशन नहीं हैगी मगर अचानक जदों कॉन्ट्रैक्ट खत्म होना आ उस तों कुछ हफ्ते पहलां जिहड़ी पंजाब दी गवर्नमेंट हैगी है पंजाब दे मुख्यमंत्री भगवंत सिंह मान ये मुद्दा मीडिया विच रखदे ने ते नाल दे नाल विधानसभा विच रखदे ने और एक कानून पास किया जाता आ ब्रॉडकास्टिंग नूं लैके, भावें उस कानून का डायरैक्टली प्रभाव SGPC ते नहीं पैंदा मगर उन्हें मीडिया दे विच ते कम्यूनिटी दे विच एक जिहड़ी डिस्कशन एक चर्चा जिहड़ी करनी वो शुरू हो गई। ये मुद्दा जिहड़ा हाईलाइट हो गया और किते मजबूर हो के SGPC नूं इहदे उत्ते बयान देना पिया कि असी एक सैटेलाइट चैनल शुरू करन जा रहे हां या एक यूट्यूब चैनल शुरू करन दी गल जिहड़ी आ उह कीती गई। हुण इह वी बहुत सारे लोग कहिंदे ने कि जे पंजाब दी गवर्नमेंट ये मुद्दा ना चकदी या भगवंत मान ये मुद्दा ना चकते तो शायद SGPC इन्नी छेती ये उत्ते कोई कदम ना लेंदे तो जिहड़ा आ शायद इंटरनली ही 23 जुलाई तो बाद जिहड़ा SGPC दा जिहड़ा कॉन्ट्रैक्ट सीगा PTC दे नाल गुरबाणी नूं ब्रॉडकास्ट करन दा उहनूं एक्सटेंड कर दिता जांदा तो शायद बहुते लोगों नूं इहदा पता भी ना लगता मगर इहदे नाल ये मुद्दा जिहड़ा आ पब्लिक डोमेन च आ गया तो SGPC नूं कुछ इहदे उत्ते जिहड़े डिसीजन लैने पए। हुण असीं गल करदे हां कि एक्चुअली च SGPC ने की डिसीजन लए। हुण SGPC दे प्रधान धामी साहब ने इहदे उत्ते एक प्रेस कॉन्फ्रेंस करके ही कहा कि वो एक यूट्यूब चैनल शुरू कर जा रहे हैं और जिद उन्होंने जानकारी दी कि उन्होंने 3 जड़िया कंपनिया ने जिन्हों आप कह दिए कि ब्रॉडकास्टिंग या जी कंपनिया मीडिया काम कर दियां ने उन्होंने टेंडर आए ने या उन्होंने बिड्स आईया
ਤਾਂ ਜਿਨ੍ਹਾਂ ਵਿੱਚੋਂ ਜਿਹੜੀ ਸਭ ਤੋਂ ਲੋਸਟ ਬਿਡ ਸੀਗੀ ਉਹਨਾਂ ਨੂੰ ਉਹਨਾਂ ਨੇ ਐਕਸੈਪਟ ਕਰ ਲਿਆ, ਜਿਹੜੀ ਕਿ 12 ਲੱਖ ਪਲੱਸ GST ਹੈ ਜੋ ਕਿ SGPC ਉਸ ਕੰਪਨੀ ਨੂੰ ਦੇਏਗੀ। ਯੂਟਿਊਬ ਅਤੇ ਜਿਹੜੇ SGPC ਦੀ ਵੈਬਸਾਈਟ ਜਾਂ ਫਿਰ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਦੇ ਉੱਤੇ ਗੁਰਬਾਣੀ ਦਾ ਬ੍ਰੌਡਕਾਸਟ ਕਰਨ ਦੇ ਲਈ, ਤਾਂ ਜੋ ਕਿ ਉਹਨਾਂ ਨੇ ਕਿਹਾ ਸੀ ਕਿ 23 ਜੁਲਾਈ ਤੋਂ ਬਾਅਦ ਯਾਨੀ ਕਿ 24 ਜੁਲਾਈ ਤੋਂ ਸ਼ੁਰੂ ਹੋ ਜਾਏਗਾ ਜਦੋਂ ਤੋਂ PTC ਦਾ ਕੰਟਰੈਕਟ ਖਤਮ ਹੋਣ ਜਾ ਰਿਹਾ ਆ। ਤਾਂ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਜਿਹੜਾ ਸਭ ਤੋਂ ਪਹਿਲਾ ਕੰਟਰੈਕਟ ਸੀਗਾ ਜਾਂ ਜਿਹੜੀ 3 ਬਿਡਸ ਆਈਆਂ ਸੀਗੀਆਂ ਉਹਨਾਂ ਦੇ ਵਿੱਚੋਂ ਜਿਹੜੀ ਇੱਕ ਬਿਡ ਜਿਹੜੀ ਹਾਈਐਸਟ ਬਿਡ ਸੀਗੀ ਉਹ 21 ਲੱਖ ਪਲੱਸ GST ਦੀ ਸੀਗੀ, ਤਾਂ ਜਿਹੜੀ ਦੂਜੀ ਅਤੇ ਤੀਜੀ ਬਿਡ ਸੀਗੀ ਉਹ ਬਹੁਤ ਕਲੋਜ਼ ਸੀਗੀਆਂ, ਸ਼ਾਇਦ 20-30 ਹਜ਼ਾਰ ਦਾ ਉਹਦੇ ਵਿੱਚ ਜਿਹੜਾ ਫਰਕ ਸੀਗਾ। ਬਟ ਉਹਨਾਂ ਨੇ ਇੱਕ ਜਿਹੜੀ ਸਭ ਤੋਂ ਸਸਤੀ ਬਿਡ ਸੀਗੀ ਉਹ ਪਿੱਕ ਕੀਤੀ ਅਤੇ ਉਹਨੂੰ ਜਿਹੜਾ ਕੰਟਰੈਕਟ ਦਿੱਤਾ ਗਿਆ। ਹੁਣ ਇੱਥੇ ਇੱਕ ਜਿਹੜਾ ਸਵਾਲ ਕੁਐਸਚਨ ਉੱਠਦਾ ਹੈ ਕਿ ਇਹ ਬਿਡਸ ਕਿੱਦਾਂ ਲਈਆਂ ਗਈਆਂ, ਕਿਉਂਕਿ ਜਦੋਂ ਇੱਕ ਐਡਾ ਵੱਡਾ SGPC ਦਾ ਅਦਾਰਾ ਆ, ਹੁਣ ਸਵਾਲ ਇਸੇ ਕਰਕੇ ਕੁਐਸਚਨਸ ਉੱਤੇ ਉੱਠ ਰਹੇ ਨੇ ਕਿ ਐਡਾ ਵੱਡਾ ਅਦਾਰਾ ਆ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਬ੍ਰੌਡਕਾਸਟ ਕਰਨਾ ਆ, ਤੁਸੀਂ ਕੰਮ ਕਰਨਾ ਆ, ਤਾਂ ਤੁਸੀਂ ਇਹਨੂੰ ਪਬਲਿਕ ਡੋਮੇਨ ਦੇ ਵਿੱਚ ਟੈਂਡਰ ਕੱਢਦੇ ਹੋ ਔਰ ਦੁਨੀਆ ਭਰ ਦੇ ਵਿੱਚ ਜਾਂ ਕਹੀਏ ਕਿ ਭਾਰਤ ਭਰ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਬੈਠੀਆਂ ਨੇ ਜਿਹੜੀਆਂ ਇਹਦੇ ਵਿੱਚ ਬਿਡ ਲਾ ਸਕਦੀਆਂ ਨੇ ਔਰ ਬਹੁਤ ਐਕਸਪੀਰੀਅੰਸ ਕੰਪਨੀਆਂ ਬੈਠੀਆਂ ਨੇ। ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਆ ਜਿਹੜੀਆਂ 3 ਕੰਪਨੀਆਂ ਤੋਂ ਬਿਡਸ ਲਈਆਂ ਗਈਆਂ ਨੇ ਕਿੱਦਾਂ ਲਈਆਂ ਗਈਆਂ ਨੇ, ਕਿਉਂਕਿ ਕਿਤੇ ਵੀ ਅਖਬਾਰ 'ਚ ਕੋਈ ਇਸ਼ਤਿਹਾਰ ਕੱਢਿਆ ਨਹੀਂ ਗਿਆ, ਪਬਲਿਕ ਦੇ ਵਿੱਚ ਕੋਈ ਐਸੀ ਜਾਣਕਾਰੀ ਨਹੀਂ ਆਈ ਕਿ SGPC ਜਿਹੜੀ ਆ ਉਹ ਇਸ ਬ੍ਰੌਡਕਾਸਟਿੰਗ ਦੇ ਲਈ ਮੀਡੀਆ ਕੰਪਨੀਆਂ ਤੋਂ ਮੰਗ ਰਹੀਆਂ ਨੇ, ਬਿਡਸ ਮੰਗ ਰਹੀਆਂ ਨੇ। ਤਾਂ ਕੀ SGPC ਨੇ ਉਹਨਾਂ 3 ਕੰਪਨੀਆਂ ਨੂੰ ਅਪਰੋਚ ਕੀਤਾ ਕਿ ਪਰਸਨਲੀ ਅਪਰੋਚ ਕਰਕੇ ਕਿ ਭਾਈ ਆਹ ਸਾਡਾ ਪ੍ਰੋਜੈਕਟ ਹੈ ਇਹਦੇ ਲਈ ਤੁਸੀਂ ਬਿਡਸ ਦਵੋ। ਹੁਣ ਅਗਰ SGPC ਐਡਾ ਵੱਡਾ ਅਦਾਰਾ ਆ ਔਰ ਕੋਈ ਵੀ ਵੱਡਾ ਐਡਾ ਵੱਡਾ ਅਦਾਰਾ ਜਾਂ ਔਰਗਨਾਈਜੇਸ਼ਨ ਜਿਹੜੀ ਆ ਉਹ ਇੱਦਾਂ ਕੰਮ ਨਹੀਂ ਕਰਦੀ। ਨੋਰਮਲੀ ਪਬਲਿਕ ਡੋਮੇਨ ਦੇ ਵਿੱਚ ਟੈਂਡਰ ਕੱਢੇ ਜਾਂਦੇ ਨੇ ਤਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਜਿਹੜੀਆਂ ਵੀ ਵੱਡੀਆਂ ਕੰਪਨੀਆਂ ਹੁੰਦੀਆਂ ਨੇ ਜਾਂ ਜਿਹੜੀ ਵੀ ਇੰਟਰਸਟਡ ਹੁੰਦੇ ਨੇ ਕਿ ਇਸ ਦੇ ਵਿੱਚ ਉਹ ਆਪਣੀ ਬਿਡ ਲਾਉਣਾ ਚਾਹੁੰਦੇ ਨੇ ਤਾਂ ਉਹ ਆਪਣੀ ਬਿਡ ਦਿੰਦੇ ਨੇ ਔਰ ਉਹਦੇ ਵਿੱਚੋਂ ਜਿਹੜੀ ਵੀ ਸਹੀ ਬਿਡ ਲੱਗਦੀ ਹੈ ਉਹਦਾ ਇੱਕ ਫੇਅਰ ਤਰੀਕੇ ਦੇ ਨਾਲ ਟ੍ਰਾਂਸਪੇਰੈਂਟ ਤਰੀਕੇ ਦੇ ਨਾਲ ਸਿਲੈਕਸ਼ਨ ਕੀਤਾ ਜਾਂਦਾ। ਬਟ ਇੱਥੇ ਜੋ ਦਿਸ ਰਿਹਾ ਆ ਜਾਂ ਐਲੀਗੇਸ਼ਨ ਲੱਗ ਰਹੇ ਨੇ ਕਿ ਉਹ ਇੱਦਾਂ ਦਾ ਕੰਮ ਨਹੀਂ ਹੋਇਆ, ਤਾਂ ਇੱਥੇ ਸਿਰਫ ਤਾਂ ਸਿਰਫ ਉਹਨਾਂ ਨੂੰ ਸ਼ਾਇਦ ਪਰਸਨਲੀ ਅਪਰੋਚ ਕੀਤਾ ਗਿਆ ਅਤੇ ਉਹ ਤੋਂ ਬਾਅਦ ਉਹਨਾਂ ਤੋਂ ਜਿਹੜੀਆਂ ਬਿਡਸ ਲਈਆਂ ਗਈਆਂ, ਤਾਂ ਬਹੁਤ ਸਾਰੀਆਂ ਜਿਹੜੀ ਕੰਪਨੀਆਂ ਉਹ ਲੈਫਟ ਆਊਟ ਹੋ ਗਈਆਂ। ਹੁਣ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਜਿਹੜੀ ਕੰਪਨੀ ਨੂੰ ਕੰਟਰੈਕਟ ਮਿਲਿਆ ਜਿਹੜੇ ਇਹਨੂੰ ਯੂਟਿਊਬ ਦੇ ਉੱਤੇ ਜਾਂ ਨੋਟ ਸੈਟਲਾਈਟ ਚੈਨਲ ਬਟ ਯੂਟਿਊਬ 'ਤੇ ਔਨਲਾਈਨ ਜਿਹੜਾ ਕੰਟੈਂਟ ਪ੍ਰੋਡਿਊਸ ਕਰਨ ਦਾ ਜਾਂ ਲਾਈਵ ਬ੍ਰੌਡਕਾਸਟ ਕਰਨ ਦਾ, ਤਾਂ ਕਿਹੜੀ ਕੰਪਨੀ ਹੈਗੀ ਆ, ਹੁਣ ਉਹਦੇ ਤਾਰ ਕਿਹਦੇ ਨਾਲ ਜੁੜੇ ਆ, ਇਹਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਉਹ ਹੋ ਰਹੀਆਂ ਨੇ। ਹੁਣ ਇਹ ਕੰਟਰੈਕਟ ਮਿਲਿਆ ਅੰਸ਼ਨੀ ਕ੍ਰਿਤੀ ਕਮਿਊਨੀਕੇਸ਼ਨ ਤੋਂ ਜਿਹਦੇ ਓਨਰ ਨੇ ਰਾਜੀਵ ਕੌਸ਼ਿਕ। ਹੁਣ ਇਹ ਇੱਕ ਦਿੱਲੀ ਬੇਸਡ ਕੰਪਨੀ ਹੈ ਬਟ ਜਿਹੜੇ ਇਹਨਾਂ ਦੇ ਲਿੰਕ ਨੇ ਉਹ ਕਿਤੇ ਨਾ ਕਿਤੇ ਚੰਡੀਗੜ੍ਹ ਦੇ ਵਿੱਚ ਬੈਠੇ ਬਾਦਲ ਪਰਿਵਾਰ ਦੇ ਨਾਲ ਜੁੜਦੇ ਨੇ। ਇੱਕ ਹੋਰ ਮੀਡੀਆ ਕੰਪਨੀ ਹੈ ਫਰੇਮ 24 ਕਮਿਊਨੀਕੇਸ਼ਨਸ। ਹੁਣ ਇਸ ਕੰਪਨੀ ਦੀ ਓਨਰ ਹੈ ਚੰਚਲ ਕੌਸ਼ਿਕ। ਚੰਚਲ ਕੌਸ਼ਿਕ ਡਾਇਰੈਕਟਰ ਆ ਇੱਕ ਨੋਨ ਫਾਰ ਪ੍ਰੋਫਿਟ ਔਰਗਨਾਈਜੇਸ਼ਨ ਜੋ ਕਿ ਪੰਜਾਬ ਦੇ ਵਿੱਚ ਕਾਫੀ ਪਾਪੂਲਰ ਹੈ, ਨੰਨੀ ਸ਼ਾਹ ਫਾਊਂਡੇਸ਼ਨ। ਹੁਣ ਨੰਨੀ ਸ਼ਾਹ ਫਾਊਂਡੇਸ਼ਨ ਦੇ ਵਿੱਚ ਜਿਹੜੇ ਇਹਦੇ ਨਾਲ ਜੁੜੇ ਹੋਏ ਜੀ ਹਰਸਿਮਰਤ ਕੌਰ ਬਾਦਲ ਜੋ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧਰਮਪਤਨੀ ਨੇ, ਤਾਂ ਹੁਣ ਉਹਨਾਂ ਦਾ ਉਹਨਾਂ ਦੀ ਫਾਊਂਡੇਸ਼ਨ ਦੇ ਵਿੱਚ ਮੈਂਬਰ ਨੇ, ਪਾਰਟਨਰ ਨੇ ਜਾਂ ਡਾਇਰੈਕਟਰ ਨੇ ਚੰਚਲ ਕੌਸ਼ਿਕ। ਤਾਂ ਬਾਦਲ ਪਰਿਵਾਰ ਦੇ ਨਾਲ ਡਾਇਰੈਕਟ ਜਿਹੜਾ ਕਨੈਕਸ਼ਨ ਹੈ ਉਹ ਇਹਦੇ ਨਾਲ ਜੁੜ ਜਾਂਦਾ ਆ। ਅਤੇ ਉਹਨਾਂ ਦੀ ਜਿਹੜੀ ਕੰਪਨੀ ਹੈ ਮੀਡੀਆ ਕੰਪਨੀ ਫਰੇਮ 24 ਕਮਿਊਨੀਕੇਸ਼ਨਸ, ਉਹਨੂੰ SGPC ਤੋਂ ਲਗਾਤਾਰ ਜਿਹੜੇ ਨੇ ਪਿਛਲੇ ਕਈ ਸਾਲਾਂ ਤੋਂ ਕੰਟਰੈਕਟ ਮਿਲਦੇ ਆ ਰਹੇ ਨੇ ਕਈ ਉਹਨਾਂ ਦੇ ਜਿਹੜੇ ਪ੍ਰੋਗਰਾਮਸ ਨੇ ਉਹਨਾਂ ਨੂੰ ਬ੍ਰੌਡਕਾਸਟ ਕਰਨ ਦਾ PTC ਦੇ ਉੱਤੇ। ਹੁਣ ਇਹ ਜਿਹੜੇ ਕਨੈਕਸ਼ਨਸ ਨੇ, ਹੁਣ ਇਹ ਇੱਕ ਇਲਜ਼ਾਮ ਲੱਗਦਾ ਆ ਕਿ ਕੀ ਇਹ ਕਨੈਕਸ਼ਨਸ ਨੂੰ ਯੂਜ਼ ਕੀਤਾ ਗਿਆ ਜਿਹੜਾ ਇਹ ਕੰਟਰੈਕਟ ਹੈ ਉਹ ਦੇਣ ਦੇ ਵਿੱਚ, ਕਿ ਜਿੱਥੇ ਇਹ ਇੱਕ ਗੱਲ ਚੱਲ ਰਹੀ ਹੈ ਫੇਅਰ ਕਰਨ ਦੀ ਕਿ PTC ਕਿਉਂਕਿ ਪਿਛਲੇ 15 ਸਾਲ ਤੋਂ ਵੱਧ ਸਮੇਂ ਤੋਂ ਕੰਟਰੋਲ ਕਰ ਰਹੀ ਹੈ ਜਿਹੜੀ ਲਾਈਵ ਬ੍ਰੌਡਕਾਸਟਿੰਗ ਹੈਗੀ ਹੈ, ਤਾਂ ਜਾ ਕੇ ਬਾਦਲ ਪਰਿਵਾਰ ਉਹਨੂੰ ਕੰਟਰੋਲ ਕਰ ਰਿਹਾ ਆ, ਅਗਰ ਉਹ ਕੰਟਰੋਲ ਨੂੰ ਖਤਮ ਕਰਨ ਦੀ ਗੱਲ ਜਿਹੜੀ ਕੀਤੀਆਂ ਜਾ ਰਹੀਆਂ ਨੇ, ਮਗਰ ਜਿਹੜਾ ਨਵਾਂ ਕੰਟਰੋਲ ਆ ਉਹ ਵੀ ਉਹਨਾਂ ਨੂੰ ਦਿੱਤਾ ਜਾ ਰਿਹਾ ਕਿ ਜਿਹੜੇ ਜਿਨ੍ਹਾਂ ਦਾ ਕਨੈਕਸ਼ਨ ਜਿਹੜਾ ਆ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਉਹ ਬਾਦਲ ਪਰਿਵਾਰ ਦੇ ਨਾਲ ਜੁੜਦਾ ਆ। ਹੁਣ ਜਿਹੜੀ ਗੱਲ ਐਕਚੁਅਲ 'ਚ ਕੀਤੀ ਜਾ ਰਹੀ ਸੀਗੀ ਕਿ ਸੈਟਲਾਈਟ ਚੈਨਲ ਸ਼ੁਰੂ ਕਰਨ ਦੀ, ਤਾਂ ਉਹਨੂੰ ਹਜੇ ਜਿਹੜਾ ਆ ਉਹਦੀ ਤਿਆਰੀ ਹਜੇ ਨਹੀਂ ਕੀਤੀ ਗਈ ਆ। ਤਾਂ ਦੂਜਾ ਜਿਹੜਾ ਬਿਆਨ ਵੱਡਾ ਦਿੱਤਾ ਆ SGPC ਨੇ ਜਾਂ ਫੈਸਲਾ ਲਿਆ ਆ ਉਹ ਹੈਗਾ ਕਿ ਜਿਹੜਾ PTC ਦਾ ਕੰਟਰੈਕਟ ਸੀਗਾ ਸੈਟਲਾਈਟ ਚੈਨਲ ਦੇ ਉੱਤੇ ਗੁਰਬਾਣੀ ਨੂੰ ਬ੍ਰੌਡਕਾਸਟ ਕਰਨ ਦਾ, ਉਹਨੂੰ ਐਕਸਟੈਂਡ ਕਰ ਦਿੱਤਾ ਗਿਆ ਆ। ਯੂਟਿਊਬ ਦਾ ਇੱਕ ਸੈਪਰੇਟ ਸ਼ੁਰੂ ਕਰ ਦਿੱਤਾ ਗਿਆ ਆ,
बट नाल दी नाल उन्होंने पी टी सी का भी जिहड़ा आ कॉन्ट्रैक्ट इनक्रीज़ करता। उहदा मेन कारण उन्होंने यही किया कि बहुत सारे लोग खास करके पिंडां दे विच जिहड़े ने उह यूट्यूब नहीं देखते, उह टी वी दे उत्ते देखते हैं जो टी वी चैनल दे उत्ते आउंदा आ, और उह गुरबाणी दा प्रसार जिहड़ा आ उह नहीं रुकना चाहुंदे। उह चंगी गल भी है कि गुरबाणी दा प्रसार रुकना नहीं चाहिए, बट सोचण वाली गल इह है कि प्री प्लैनिंग क्यों नहीं सी, तुसी पहला प्लैन इस चीज़ नूं क्यों नहीं किया, इनू लैके जिहड़े एलीगेशन ने उठ रहे ने कि रिसोर्सिस तुहाडे कोल ने, बहुत सारे लोग जिहड़े ने तुहाडी सपोर्ट करन नूं तैयार बैठे ने, पैसा तुहाडे कोल आ, तुसी सैटेलाइट चैनल करन लई पूरे समर्थ हो, फिर क्यों नहीं तुसी इहदे लई जिहड़े लोड़वंद जिहड़े कदम सीगे उह चक्के गए। इस गल दा जिहड़ा ज़्यादा जिहड़ा एलीगेशन ने उह एस जी पी सी दे उत्ते लग रहे ने कि जिहड़ी उहनां दी वर्किंग करन दा जिहड़ा स्टाइल आ ਉਹਦੇ ਉੱਤੇ ਜਿਹੜੇ ਬਹੁਤ ਸਾਰੇ ਸਵਾਲ ਉਹ ਜਿਹੜੇ ਚੱਕੇ ਜਾ ਰਹੇ ਨੇ। ਹੁਣ ਐਸ ਜੀ ਪੀ ਸੀ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦਾ ਸੈਟੇਲਾਈਟ ਚੈਨਲ ਸਟਾਰਟ ਨਹੀਂ ਹੁੰਦਾ, ਪੀ ਟੀ ਸੀ ਦੇ ਉਹਨਾਂ ਨੇ ਕੰਟਰੈਕਟ ਇਨਕਰੀਜ਼ ਕਰਤਾ ਹੈ। ਹੁਣ ਉਹ ਸੈਟੇਲਾਈਟ ਚੈਨਲ ਮਹੀਨੇ 'ਚ ਲੱਗੇ, 2 ਮਹੀਨੇ 'ਚ ਸਟਾਰਟ ਹੋਵੇ ਜਾਂ 3 ਮਹੀਨੇ 'ਚ ਜਾਂ ਸਾਲ ਲੱਗ ਜਾਏ, ਉਹਦਾ ਟਾਈਮ ਫਰੇਮ ਸ਼ਾਇਦ ਅਜੇ ਤੱਕ, ਜਦੋਂ ਤੱਕ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਉਦੋਂ ਤੱਕ ਟਾਈਮ ਫਰੇਮ ਨਹੀਂ ਦਿੱਤਾ ਗਿਆ ਕਿ ਕਿੰਨੇ ਚਿਰ ਲਈ ਉਹ ਕੰਟਰੈਕਟ ਐਕਸਟੈਂਡ ਕੀਤਾ ਗਿਆ ਜਾਂ ਉਹਨਾਂ ਨੇ ਸੈਟੇਲਾਈਟ ਚੈਨਲ ਕਦੋਂ ਤੱਕ ਬਣਾ ਲੈਣਾ, ਉਹ ਬਣ ਕੇ ਕਦੋਂ ਤੱਕ ਹੋਂਦ ਵਿੱਚ ਆ ਜਾਏਗਾ, ਇਹਦਾ ਹਜੇ ਤੱਕ ਜਿਹੜੀ ਕਲੈਰਿਟੀ ਉਹ ਨਹੀਂ ਦਿੱਤੀ ਗਈ ਹੈ। ਤਾਂ ਇਹੀ ਇੱਕ ਜਿਹੜਾ ਕਨਫਿਊਜ਼ਨ ਜਿਹੜਾ ਇੱਕ ਕ੍ਰੀਏਟ ਕਰ ਦਿੱਤਾ ਗਿਆ ਆ, ਉਸ ਚੀਜ਼ ਨੂੰ ਲੈ ਕੇ ਹੀ ਜਿਹੜੇ ਲੋਕ ਨੇ ਉਹ ਗੱਲਾਂ ਕਰ ਰਹੇ ਨੇ ਕਿ ਇਹ ਫੇਅਰ ਨਹੀਂ ਹੋ ਰਿਹਾ, ਕਿ ਕਿਤੇ ਨਾ ਕਿਤੇ ਸ਼ਾਇਦ ਬਾਦਲ ਪਰਿਵਾਰ ਨੂੰ ਜਿਹੜਾ ਬੈਨੀਫਿਟ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਜਿਹੜਾ ਇਹ ਸਾਰਾ ਪ੍ਰੋਸੈਸ ਆ ਉਹ ਵੀ ਫੇਅਰ ਨਹੀਂ ਹੈਗਾ, ਜੋ ਐਲੀਗੇਸ਼ਨ ਲੱਗ ਰਹੇ ਨੇ ਇਹੀ ਕਾਰਨ ਕਰਕੇ ਕਿ ਇਹ ਜਿਹੜਾ ਸਾਰਾ ਪ੍ਰੋਸੈਸ ਹੈਗਾ ਆ ਇਸ ਦੇ ਉੱਤੇ ਵੀ ਐਲੀਗੇਸ਼ਨ ਇਸੇ ਕਰਕੇ ਲੱਗ ਰਹੇ ਨੇ ਕਿ ਅਨਫੇਅਰ ਹੋਣ ਦਾ, ਕਿ ਜਿੱਦਾਂ ਦੀ ਉਹਨਾਂ ਦੀ ਵਰਕਿੰਗ ਦਿਸ ਰਹੀ ਹੈ ਕਿ ਬਾਦਲ ਪਰਿਵਾਰ ਦੇ ਹਿਮਾਇਤੀਆਂ ਨੂੰ, ਕਿਉਂਕਿ ਤੁਸੀਂ ਚੰਚਲ ਕੌਸ਼ਿਕ ਉਹਨਾਂ ਦੇ ਪ੍ਰੋਫਾਈਲ 'ਤੇ ਚਲੇ ਜਾਓ, ਤੁਹਾਨੂੰ ਉੱਥੇ ਸਿਰਫ ਹਰਸਿਮਰਤ ਕੌਰ ਬਾਦਲ ਉਹਨਾਂ ਦੀਆਂ ਤਸਵੀਰਾਂ ਜਾਂ ਨੰਨੀ ਸ਼ਾਹ ਦੇ ਨਾਲ ਜਿਹੜੇ ਵੀ ਉਹਨਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਬਾਦਲ ਪਰਿਵਾਰ ਦੇ, ਉਹਨਾਂ ਦੀਆਂ ਤਸਵੀਰਾਂ ਉਹਨਾਂ ਦੇ ਪੂਰੇ ਪਰਿਵਾਰ ਦੇ ਨਾਲ, ਉਹ ਪਾਰਟੀ ਦੇ ਨਾਲ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਨਜ਼ਰ ਆਉਣਗੀਆਂ। ਇਹ ਤੋਂ ਹੀ ਪਤਾ ਲੱਗ ਰਿਹਾ ਕਿ ਜਿਹੜਾ ਉਹਨਾਂ ਦਾ ਰਿਲੇਸ਼ਨ ਹੈਗਾ ਆ ਉਹਦਾ ਬੈਨੀਫਿਟ ਉਹਨਾਂ ਨੂੰ ਫਾਈਨੈਂਸ਼ਲੀ ਵੀ ਮਿਲ ਰਿਹਾ ਆ, ਅਤੇ ਭਾਵੇਂ ਉਹਨਾਂ ਦੀ ਇੱਕ ਅਲੱਗ ਤੋਂ ਜਿਹੜੀ ਮੀਡੀਆ ਕੰਪਨੀ ਚੱਲ ਰਹੀ ਹੈ ਉਹਦਾ ਵੀ ਜਿਹੜਾ ਉਹਨਾਂ ਨੂੰ ਬੈਨੀਫਿਟ ਉਹਦੇ ਵਿੱਚ ਵੀ ਉਹਨਾਂ ਨੂੰ ਮਿਲ ਰਿਹਾ ਆ। ਹੁਣ ਇਹਦੇ ਵਿੱਚ ਚਾਹੀਦਾ ਇਹ ਸੀਗਾ ਐਸ ਜੀ ਪੀ ਸੀ ਨੂੰ ਕਿ ਅਗਰ ਉਹਨਾਂ ਨੂੰ ਪਤਾ ਸੀਗਾ ਕਿ ਇਹ ਕੰਟਰੈਕਟ ਖਤਮ ਹੋ ਰਿਹਾ ਆ, ਤਾਂ ਉਹਨਾਂ ਨੂੰ ਸਾਲ ਪਹਿਲਾਂ, ਖਾਸ ਕਰਕੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ, ਉਦੋਂ ਹੀ ਉਹਨਾਂ ਨੂੰ ਤਿਆਰੀ ਕਰ ਲੈਣੀ ਚਾਹੀਦੀ ਸੀ ਚੈਨਲ ਦੀ, ਤਾਂ ਕਿ ਹੁਣ ਤੱਕ ਉਹਨਾਂ ਦਾ 23 ਜੁਲਾਈ ਤੋਂ ਪਹਿਲਾਂ, ਮਹੀਨਾ ਪਹਿਲਾਂ ਉਹਨਾਂ ਨੇ ਅਨਾਊਂਸ ਕਰਨਾ ਚਾਹੀਦਾ ਸੀਗਾ ਕਿ ਵੀ ਉਹ ਚੈਨਲ ਉਹਨਾਂ ਦਾ ਬਣ ਗਿਆ। 24 ਜੁਲਾਈ ਤੋਂ ਜਿਹੜਾ ਗੁਰਬਾਣੀ ਲਾਈਵ ਬ੍ਰੌਡਕਾਸਟ ਹੋਏਗਾ ਸੱਚਖੰਡ ਦਰਬਾਰ ਸਾਹਿਬ ਤੋਂ, ਉਹ ਇਸ ਚੈਨਲ 'ਤੇ ਹੋਏਗਾ। ਇਹ ਉਹਨਾਂ ਨੂੰ ਬਹੁਤ ਪਹਿਲਾਂ ਅਨਾਊਂਸ ਕਰਨਾ ਚਾਹੀਦਾ ਸੀਗਾ, ਮਗਰ ਜਾਂ ਮੀਡੀਆ ਦੇ ਵਿੱਚ ਇਹ ਗੱਲ ਆਈ ਆ, ਉਹ ਤੋਂ ਬਾਅਦ ਹੀ ਐਸ ਜੀ ਪੀ ਸੀ ਦੇ ਵਿੱਚ ਸਰਗਰਮੀਆਂ ਦਿਸੀਆਂ ਨੇ ਔਰ ਇਹ ਸਾਰਾ ਜਿਹੜਾ ਕੰਮ ਸ਼ੁਰੂ ਹੋਇਆ। ਹੁਣ ਅਗਰ ਆਪਾਂ ਸਲਿਊਸ਼ਨ ਦੀ ਗੱਲ ਕਰੀਏ ਕਿ ਸਲਿਊਸ਼ਨ ਇਹਦੇ ਵਿੱਚ ਇੱਕੋ ਹੀ ਹੈ ਕਿ ਜਿਹੜਾ ਪੋਲੀਟੀਕਲ ਪਾਰਟੀਜ਼ ਨੇ ਉਹਨਾਂ ਦਾ ਧਾਰਮਿਕ ਮਸਲਿਆਂ ਦੇ ਵਿੱਚੋਂ ਇੰਟਰਫੇਰੈਂਸ ਬੰਦ ਹੋਣੀ ਚਾਹੀਦੀ ਆ। ਤਾਂ ਭਾਵੇਂ ਉਹ ਅਕਾਲੀ ਦਲ ਬਾਦਲ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਬੀਜੇਪੀ ਹੈ, ਕੋਈ ਵੀ ਪਾਰਟੀ ਹੈ, ਉਹਨਾਂ ਦੀ ਟੋਟਲ ਇੰਟਰਫੇਰੈਂਸ ਰਿਲੀਜੀਅਸ ਮਸਲਿਆਂ 'ਚੋਂ ਬੰਦ ਹੋਣੀ ਚਾਹੀਦੀ ਹੈ। ਹੁਣ ਬਟ ਇਸ ਮਸਲੇ 'ਚ ਐਸ ਜੀ ਪੀ ਸੀ ਦੇ ਵਿੱਚ ਸ਼ੁਰੂ ਤੋਂ ਅਕਾਲੀ ਦਲ ਬਾਦਲ ਦੀ ਇੰਟਰਫੇਰੈਂਸ ਰਹੀ ਹੈ, ਜਿਹਦੇ ਕਰਕੇ ਮੁੱਦਾ ਪੋਲੀਟੀਕਲੀ ਬਹੁਤ ਜ਼ਿਆਦਾ ਹਾਈਲਾਈਟ ਹੋ ਜਾਂਦਾ ਆ। ਔਰ ਸੈਕੰਡਲੀ ਜਿਹੜੀਆਂ ਵੀ ਲਾਈਵ ਬ੍ਰੌਡਕਾਸਟ ਦੀਆਂ ਰਾਈਟਸ ਨੇ ਐਸ ਜੀ ਪੀ ਸੀ ਦੀ ਤਰਫ ਤੋਂ, ਉਹ ਇੰਡੀਪੈਂਡੈਂਟਲੀ ਫੇਅਰ ਤਰੀਕੇ ਦੇ ਨਾਲ, ਟਰਾਂਸਪੇਰੈਂਟ ਤਰੀਕੇ ਦੇ ਨਾਲ ਦੇਣੀ ਚਾਹੀਦੀ ਆ। ਔਰ ਜਲਦ ਤੋਂ ਜਲਦ ਉਹਨਾਂ ਨੂੰ ਆਪਣਾ ਸੈਟੇਲਾਈਟ ਚੈਨਲ ਸ਼ੁਰੂ ਕਰ ਲੈਣਾ ਚਾਹੀਦਾ, ਜਿਹਦੇ ਵਿੱਚ ਉਹ ਆਪਣੇ ਤਰੀਕੇ ਦੇ ਨਾਲ ਜਿੱਦਾਂ ਸੰਗਤਾਂ ਚਾਹੁੰਦੀਆਂ ਨੇ ਉਸ ਤਰੀਕੇ ਨਾਲ ਗੁਰਬਾਣੀ ਦਾ ਪ੍ਰਸਾਰ ਜਾਂ ਲਾਈਵ ਬ੍ਰੌਡਕਾਸਟ ਕਰ ਸਕਣ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਇਸ਼ੂ ਦੇ ਬਾਰੇ ਕੀ ਸੋਚਦੇ ਹੋ, ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਓ ਅਤੇ ਹੋਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਹਨੂੰ ਅਲੱਗ ਅਲੱਗ ਪਲੇਟਫਾਰਮ ਦੇ ਉੱਤੇ ਸ਼ੇਅਰ ਕਰਿਓ, ਤਾਂ ਕਿ ਅਸੀਂ ਇਦਾਂ ਦੇ ਹੋਰ ਵੀਡੀਓ, ਇਨਫੋਰਮੇਟਿਵ ਵੀਡੀਓ ਤੁਹਾਡੇ ਸਾਹਮਣੇ ਲਿਆ ਸਕੀਏ। ਮਿਲਦੇ ਹਾਂ ਜੀ ਅਗਲੇ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।